ਇਹ ਸਾਡੇ ਆਪਾਂ ਸਾਡੀ ਜਿਹੜੀ ਹੈਗੀ ਮੈਡੀਕਲ ਲੈਂਗੁਏਜ ਨੂੰ ਆਪਾਂ ਨਿਊਰੋਸਿਸਟਿਕ ਸਰਕੋਸਿਸ ਦੇ ਨਾਮ ਤੇ ਜਾਣਿਆ ਜਾਂਦਾ ਹੈ। ਇੱਕ ਇਨਫੈਕਸ਼ਨ ਹੁੰਦਾ ਟੀਨੀਆ ਨਾਮ ਦੇ, ਟੀਨੀਆ ਸੋਲੀਅਮ ਨਾਮ ਦੇ ਪੈਰਾਸਾਈਟ ਦਾ, ਠੀਕ ਹੈ। ਲੇਕਿਨ ਜਿਹੜੇ ਮਰੀਜ਼ ਹੈ ਨੈਚੁਰਲੀ ਉਹਨਾਂ ਨੂੰ ਇੰਨੀ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ ਹੈ, ਉਹਨਾਂ ਨੂੰ ਸਮਝਾਉਣ ਵਾਸਤੇ ਆਪਾਂ ਜ਼ਿਆਦਾਤਰ ਆਹੀ ਲੈਂਗੁਏਜ ਯੂਜ਼ ਕੀਤੀ ਜਾਂਦੀ ਹੈ। ਮੋਸਟ ਕਾਮਨਲੀ ਯੂਜ਼ ਹੈ ਕਿ ਤੁਹਾਡੇ ਦਿਮਾਗ 'ਚ ਕੀੜਾ ਹੈ। ਬੇਸਿਕਲੀ ਹੁੰਦਾ ਕਿ ਇਹ ਦਿਮਾਗ 'ਚ ਛੋਟੀ ਜਿਹੀ ਰਸੌਲੀ ਬਣ ਜਾਂਦੀ ਹੈ ਜਿਹਦੇ ਕਿ ਆਲੇ ਦੁਆਲੇ ਸੂਜਨ ਹੋ ਜਾਂਦੀ ਹੈ। ਉਹਦੇ ਕਾਰਨ ਮਰੀਜ਼ ਨੂੰ ਦੌਰੇ ਦਾ ਰਿਸਕ, ਚੱਕਰ, ਸਿਰ ਦਰਦ ਨਾ ਠੀਕ ਹੋਣਾ ਲੰਬੇ ਟਾਈਮ ਤੱਕ, ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ। ਪਰ ਜੇ ਟ੍ਰੀਟ ਨਾ ਹੋਵੇ ਤਾਂ ਉਹ ਦਿਮਾਗ 'ਚ ਫੈਲ ਵੀ ਜਾਂਦਾ, ਦੋਨੋਂ ਸਾਈਡ ਦਿਮਾਗ ਜਿਹੜੇ ਨੂੰ ਹੈਗੇ ਆ ਘੇਰਾ ਪਾ ਲੈਂਦਾ ਹੈਗਾ, ਅਤੇ ਉਹਨਾਂ ਨੂੰ ਮਰੀਜ਼ ਨੂੰ ਇੱਕਦਮ ਦੌਰੇ ਤੋਂ ਬਾਅਦ ਉਹ ਬੇਹੋਸ਼ੀ 'ਚ ਵੀ ਜਾ ਸਕਦਾ ਹੈ, ਕੋਮਾ 'ਚ ਵੀ ਜਾ ਸਕਦਾ ਹੈ। ਲੇਕਿਨ ਸਭ ਤੋਂ ਜ਼ਰੂਰੀ ਗੱਲ ਹੈ ਕਿ ਇਹ ਚੀਜ਼ ਦਾ ਇਲਾਜ ਹੈਗਾ। ਆਪਾਂ ਸੀਟੀ ਸਕੈਨ ਕਰਕੇ ਇਸ ਚੀਜ਼ ਨੂੰ ਆਪਾਂ ਵਿਦਇਨ ਹਾਫ ਐਨ ਆਵਰ ਜਾਂ ਇੱਕ ਘੰਟੇ ਵਿੱਚ ਡਾਇਗਨੋਸ ਕਰ ਸਕਦੇ ਹਾਂ, ਔਰ ਐਡੂਕੇਟਲੀ ਮਰੀਜ਼ ਨੂੰ ਸੂਜਨ, ਦਿਮਾਗ ਦੀ ਸੂਜਨ ਘਟਾਉਣ ਦੀ ਜਿਹੜਾ ਡੀਵਰਮਿੰਗ ਟੈਬਲੇਟਸ ਦਿੰਦੇ ਹੈਗੇ ਆ ਉਹਦੀ ਖਤਮ ਕਰਨ ਦੀ, ਥੋੜ੍ਹਾ ਆਪਾਂ ਨੂੰ ਲੰਬਾ ਕੋਰਸ ਦੇਣਾ ਪੈਂਦਾ ਹੈ 21 ਦਿਨ ਦਾ, ਠੀਕ ਹੈ। ਨਾਲ ਪਹਿਲਾਂ ਆਪਾਂ ਸੋਜਿਸ਼ ਘਟਾਉਂਦੇ ਹੈਗੇ ਇੰਜੈਕਸ਼ਨ ਲਗਾ ਕੇ ਕੁਛ ਦਿਨਾਂ ਤੱਕ, 5-7 ਦਿਨ ਮਰੀਜ਼ ਨੂੰ ਰੱਖਦੇ ਹਾਂ ਆਪਣੇ ਕੋਲ, ਨਾਲ ਹੀ ਆਪਾਂ ਟੈਬਲੇਟ ਸ਼ੁਰੂ ਕਰਦੇ ਹਾਂ ਅਤੇ ਕੀੜੇ ਨੂੰ ਖਤਮ ਕਰਨ ਵਾਸਤੇ, ਠੀਕ ਹੈ। ਔਰ 21 ਦਿਨ ਦਾ ਕੋਰਸ ਹੁੰਦਾ ਹੈ, ਦੇਖ ਕੇ ਆਪਾਂ ਮਰੀਜ਼ ਦੀ ਜਾਨ ਬਚਾਈ ਜਾ ਸਕਦੀ ਹੈ, ਉਹਨੂੰ ਖਤਮ ਕੀਤਾ ਜਾ ਸਕਦਾ ਹੈ। ਦੇਖੋ ਪੱਤਾ ਗੋਭੀ, ਹਾਂ ਕਾਮਨਲੀ ਇਹੀ ਕਿਹਾ ਜਾਂਦਾ ਹੈ। ਮਰੀਜ਼ ਵੀ ਜਦੋਂ ਆਪਾਂ ਕਹੀਏ ਕਿ ਉਹਨਾਂ ਨੂੰ ਇਹ ਚੀਜ਼ ਆਈ ਹੈਗੀ ਹੈ ਦਿਮਾਗ 'ਚ, ਤਾਂ ਉਹ ਵੀ ਸਾਨੂੰ ਇਹੀ ਕਹਿੰਦਾ ਕਿ ਅੱਛਾ ਹੈ ਅਤੇ ਪੱਤਾ ਗੋਭੀ ਖਾਂਦੀ ਨਹੀਂ, ਇਹਨੂੰ ਕਿਵੇਂ ਹੋ ਗਿਆ। ਬਟ ਇਟ ਇਜ਼ ਇਹ ਸਿਰਫ ਪੱਤਾ ਗੋਭੀ ਦੇ ਕਾਰਨ ਨਹੀਂ ਹੈ, ਇਹਦੇ ਹੋਰ ਵੀ ਜਿਹੜੇ ਵੀ ਤੁਸੀਂ ਜਿਹੜੇ ਅਨਕੁਕਡ ਕੱਚੀ ਸਬਜ਼ੀਆਂ ਬਿਨਾਂ ਧੋਤੀ ਅੱਛੀ ਤਰ੍ਹਾਂ ਸਾਫ਼ ਸਫਾਈ ਦੀ ਸਬਜ਼ੀਆਂ ਨਾ ਹੋਣ, ਜਾਂ ਫਿਰ ਜਿਹੜਾ ਕਿ ਚੰਗੀ ਤਰ੍ਹਾਂ ਪੱਕਿਆ ਹੋਇਆ ਮੀਟ ਮਾਸ ਖਾਇਆ ਜਾਏ, ਉਹਦੇ ਕਾਰਨ ਵੀ ਇਹ ਚੀਜ਼ ਹੋ ਸਕਦੀ ਹੈ। ਕਿਉਂਕਿ ਇਹ ਦਿਮਾਗ ਕੀੜਾ ਹੈ ਇੱਕ ਤਰ੍ਹਾਂ ਦਾ, ਉਹ ਉੱਥੇ ਪਨਪਿਆ ਰਹਿੰਦਾ ਹੈ। ਜਦ ਟੈਂਪਰੇਚਰ ਹਾਈ 'ਚ ਉਹ ਚੀਜ਼ ਕੁੱਕ ਨਹੀਂ ਹੁੰਦੀ ਹੈ ਅਤੇ ਉਹ ਨਹੀਂ ਖਤਮ ਹੁੰਦਾ, ਤਾਂ ਉਹ ਇਨਫੈਕਟਿਡ ਚੀਜ਼ ਖਾਣ ਨਾਲ ਤੁਹਾਡੇ ਵੀ ਪੇਟ 'ਚੋਂ ਚਲਾ ਜਾਂਦਾ ਹੈ, ਅਤੇ ਪੇਟ 'ਚੋਂ ਮਸਲ 'ਚ ਵੀ ਜਾ ਸਕਦਾ ਹੈ, ਅਤੇ ਦਿਮਾਗ 'ਚ ਵੀ ਜਾ ਸਕਦਾ ਹੈ, ਪੇਟ ਦਾ ਇਨਫੈਕਸ਼ਨ ਵੀ ਕਰ ਸਕਦਾ ਹੈ। ਦੇਖੋ ਹਾਂ, ਮੈਂ ਇਸ ਹੋਸਪਿਟਲ 'ਚ ਤਕਰੀਬਨ ਪਿਛਲੇ 2 ਸਾਲ ਤੋਂ ਹਾਂ, ਔਰ ਆਪਾਂ ਮਹੀਨੇ 'ਚ, 1 ਮਹੀਨੇ 'ਚ 2 ਮਰੀਜ਼ ਤਾਂ ਦੇਖ ਹੀ ਲੈਂਦੇ ਜਿਨ੍ਹਾਂ ਨੂੰ ਆਪਾਂ ਦਾਖਿਲ ਕਰਕੇ ਦਵਾਈ ਸ਼ੁਰੂ ਕਰਨੀ ਹੀ ਪੈਂਦੀ ਹੈ। ਔਰ ਮਰੀਜ਼ ਤਕਰੀਬਨ ਸਾਡੇ ਕੋਲ ਚੱਕਰਾਂ ਦੇ ਨਾਲ ਲੰਬੇ ਟਾਈਮ ਤੋਂ, ਚੱਕਰ ਜਿੱਦਾਂ 1 ਸਾਲ ਤੋਂ ਚੱਕਰ ਹੋ ਗਿਆ ਜੀ, ਠੀਕ ਨਹੀਂ ਹੋ ਰਹੇ ਹੈ, ਹੁਣ ਪਾਸੇ 'ਚ ਕਮਜ਼ੋਰੀ ਆਉਣਾ ਸ਼ੁਰੂ ਹੋ ਗਿਆ, ਪਾਸਾ ਕੰਬਣਾ ਸ਼ੁਰੂ ਹੋ ਗਿਆ, ਇੱਕ ਪਾਸਾ ਫੀਲ ਨਹੀਂ ਹੁੰਦਾ, ਨਮਨੈਸ ਹੋ ਗਈ, ਜਾਂ ਫਿਰ ਦੌਰੇ ਦੇ ਨਾਲ ਐਮਰਜੈਂਸੀ 'ਚ ਸਾਡੇ ਕੋਲ ਪੇਸ਼ ਹੁੰਦੇ। ਜਦੋਂ ਆਪਾਂ ਸੀਟੀ ਸਕੈਨ ਕਰਾਈਏ ਫਿਰ ਇੱਦਾਂ ਦਾ ਉਹਦੇ 'ਚ ਪ੍ਰੋਬਲਮ ਆਉਂਦੀ ਹੈ, ਦਿਮਾਗ 'ਚ ਇੱਕ ਛੋਟਾ ਜਿਹਾ ਕਾਣਾ ਆਉਂਦਾ ਹੈ ਜਿਹਦੇ ਕਿ ਆਸ ਪਾਸ ਸੋਜਿਸ਼ ਹੈਗੀ ਹੈ। ਪਰ ਸਾਡੇ ਇਸ ਸੈਟਅਪ 'ਚ ਜ਼ਰੂਰੀ ਹੈ ਉਹਨੂੰ ਟੀਬੀ ਤੋਂ ਅਲੱਗ ਰੱਖਣਾ, ਕਿ ਦੇਖੋ ਟੀਬੀ ਦੀ ਬਿਮਾਰੀ ਨਾ ਹੋਏ ਮਰੀਜ਼ ਨੂੰ। ਇਸ ਚੀਜ਼ ਤੋਂ ਡਿਫਰੈਂਸ਼ੀਏਟ ਕਰਨ ਲਈ ਆਪਾਂ ਮਰੀਜ਼ ਨੂੰ ਕੁਛ ਦੇਰ ਦਾਖਿਲ ਕਰਦੇ ਹਾਂ, ਅਤੇ ਜਦੋਂ ਸਾਨੂੰ ਸ਼ੋਰ ਹੋ ਜਾਏ ਕਿ ਹਾਂ ਜੀ ਉਹਦੀ ਹੀ ਬਿਮਾਰੀ ਹੈ, ਤਾਂ ਉਹਨਾਂ ਨੂੰ ਟੇਬਲੇਟ 'ਤੇ ਪਾ ਕੇ ਆਪਾਂ ਛੁੱਟੀ ਕਰਕੇ ਉਹਦੇ ਕੰਟਰੋਲ ਹੋ ਜਾਂਦਾ। ਅਤੇ ਮੈਡੀਕਲੀ ਹੀ ਇਲਾਜ ਹੋਣਾ ਜ਼ਰੂਰੀ ਹੈ, ਠੀਕ ਹੈ, ਕਿਉਂਕਿ ਇੱਕ ਇਹ ਚੀਜ਼ ਹੈ ਜਿਹਨੂੰ ਕਿ ਖਤਮ ਕੀਤਾ ਜਾ ਸਕਦਾ ਹੈ। ਨੈਚੁਰਲੀ ਇੱਕ ਵਾਰੀ ਕੀੜਾ ਉੱਥੋਂ ਖਤਮ ਹੋ ਗਿਆ, ਦਿਮਾਗ 'ਚ ਥੋੜ੍ਹਾ ਬਹੁਤਾ ਜਿਹੜਾ ਇੱਕ ਫਰੈਕਲ ਆਫ ਡਿਫੈਕਟ ਤਾਂ ਰਹਿ ਹੀ ਜਾਂਦਾ ਹੈ, ਜੋ ਕਿ ਦੌਰੇ ਨੂੰ ਇੱਕ ਤਰ੍ਹਾਂ ਦਾ ਇੱਕ ਇਨਕਰੀਜ਼ਡ ਰਿਸਕ ਫੈਕਟਰ ਕਹਿ ਲਓ ਤੁਸੀਂ ਕਿ ਹੋ ਸਕਦਾ ਹੈ ਕੱਲ੍ਹ ਨੂੰ ਜੇ ਮਰੀਜ਼ ਨੂੰ ਕਈ ਵਾਰ ਇੱਕ ਬਹੁਤ ਘੱਟ ਚਾਂਸ ਹੈ ਲੇਕਿਨ ਪਰਸੈਂਟੇਜ ਹੈਗੀ ਹੈ ਕਿ ਉਹਨੂੰ ਉਸ ਚੀਜ਼ ਤੋਂ ਪ੍ਰੋਬਲਮ ਆ ਸਕਦੀ ਹੈ, ਕੋਈ ਦੌਰੇ ਦੀ ਕੱਲ੍ਹ ਨੂੰ ਸ਼ਿਕਾਇਤ ਆ ਸਕਦੀ ਹੈ। ਲੇਕਿਨ ਜਿਹੜਾ ਜੇ ਇਨਫੈਕਸ਼ਨ ਉੱਥੇ ਰਹੇਗਾ ਉਹ ਤਾਂ ਇਨਕਰੀਜ਼ ਹੀ ਕਰੇਗਾ, ਠੀਕ ਹੈ ਨਾ। ਇਸ ਲਈ ਇਸਦਾ ਇਲਾਜ ਜੋ ਕਿ ਪੋਸੀਬਲ ਹੈਗਾ ਹੈ, ਔਰ ਬੜਾ ਈਜ਼ੀ ਇਲਾਜ ਹੈ ਕਿ ਸਿਰਫ ਟੈਬਲੇਟ ਹੀ ਖਾਣੀ, ਕੁਛ ਦਿਨ ਆਪਾਂ ਰੱਖ ਕੇ ਫਿਰ ਤੁਹਾਨੂੰ ਟੈਬਲੇਟ 'ਤੇ ਸ਼ੁਰੂ ਕਰ ਦੇਣਾ ਹੈਗਾ ਹੈ। ਤਾਂ ਇਹ ਵੀ ਨਹੀਂ ਕਿ ਮਰੀਜ਼ ਨੂੰ 21 ਦਿਨ ਆਪਾਂ ਦਾਖਿਲ ਰੱਖਾਂਗੇ, ਠੀਕ ਹੈ। ਸਿਰਫ ਟੈਬਲੇਟ 'ਤੇ ਇਲਾਜ ਹੈ, ਤਾਂ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਚੀਜ਼ ਨੂੰ ਆਪਾਂ ਟ੍ਰੀਟ ਕਰ ਸਕਦੇ।